एक्शन कर दो। और देखो भाई साहब, हमारा ये चैनल सब्सक्राइब कर दो, हम बार बार आपको कहते हैं, बार बार कहते हैं चैनल सब्सक्राइब करो। जब हमारे लाख सब्सक्राइबर हो जाएंगे तो हम वो चीज़ें दिखाएंगे जो किसी ने नहीं दिखाई आपको, सच कहते हैं। लेकिन थोड़े से हैं अभी, जब थोड़ी बहुत ही इधर उधर से खींचत आनी होगी तो थोड़े बंदे हैं अभी, बंदे ज़्यादा जुड़ जाएँ हमारे साथ तो अच्छी अच्छी बातें बताएंगे। और आज हम बात करने जा रहे हैं ऐसे लोगों की जो समाज के बहुत ही बड़े रक्षक होते हैं, देवता लोग होते हैं, और समाज ही उनके सहारे चलता है। अगर ऐसे समाज में लोग ना हो तो ये समाज ही ख़त्म है। और देखिए वो इतने अच्छे आदमी हैं, देखिए प्रधान है, कमेटी के प्रधान हैं, और देखो पशु पंछियों की, गौ माता की और जितने भी जानवर हैं उनकी इतनी सेवा करते हैं कि पूछे मत। कहते हैं कि मैं तो परमात्मा के द्वार से आया हूँ, परमात्मा ने मेरे को भेजा है इन लोगों की सेवा करने के लिए। और जो वो सेवा करते हैं तन से मन से धन से, और जैसा इंसान होता है वो वैसे ही उसकी सेवा करते हैं। बड़ा आदमी है को तो बड़ी सेवा, छोटा आदमी है को तो छोटी सेवा, सेवा ही सेवा है। और रस्म पगड़ी के पर जाने से तो वो कभी भी पीछे नहीं हटते। अखबार में उनके हमेशा ही विज्ञापन लगे रहते हैं कि लोगों को पता चल जाए कि हम भी हैं इस लुधियाना शहर में, हम भी किसी के दुख में भागी हैं। वाह क्या है इंसान, ऐसे इंसान की तो पूजा होनी चाहिए, क्योंकि यही देवता लोग हैं जो लोगों जिम्मेदारों की प्रॉपर्टी को संभाल के बैठे हैं, जिम्मेदारों को खर्चा देते हैं हर महीने। जिम्मेदार तो घबराना मत, हम तेरे पीछे हैं। क्या यार इंसान है, कुछ लोग उनको बुरा भला कहते हैं लेकिन नहीं, वो तो भैया बहुत अच्छे इंसान है, हमारा भी प्रॉपर्टी है, हमारा भी प्रॉपर्टी संभाल के बैठे हैं। कहते हैं अभी ढूंढेंगे कहाँ पर है वो, कब ढूंढेंगे कब नहीं ढूंढेंगे, ये तो बात की बात है। 11 साल हो चले हैं, मैंने उसको बाया भैया मेरा, भैया 5 लाख किसी से हमने पैसे उधारे लिए हैं 2% पे, तो तेरे पास भी इतना पैसा हमारा पड़ा है तो थोड़ा बहुत तू दे दिया कर, ब्याज ही दे दिया कर। कहता है कहाँ है कहाँ है, ऐसी बातें करते हैं। जो धर्मात्मा लोग हैं भैया, इनके सारे हम लोग जीते हैं, इन्हीं से हम फरियाद मांगते हैं कि हमारा काम कर दो। जब भी जाते हैं मुंह मांगी मरादे पाते हैं, थोड़ा बहुत घर लेके लौटते हैं ऐसे लोगों से। महफिल लगी रहती है, खाने पीने की मौज रहती है, मैं ज़्यादा नहीं बोलूँगा। मेरे साथ मेरे तीर्थ गरेवाल जी भी हैं, ये भी ऐसे लोगों को, बहुत से लोगों को जानते हैं जो समाज में सेवा करते हैं, और समाज में उनका नाम है चढ़दी कला दे विच ने हो, तीर्थ गरेवाल जी चढ़दी कला दे विच ने। इदां दे लोकां नूं रब करे उहनां नूं होर उम्र बख्शे, होर उम्र बख्शे इहनां नूं, है ना, काम करते ने लोग। जमीन कब्जा कर रखा सेवा ली, अपना जो मर्जी करे बंदा कर देता है ना। अच्छा लेकिन एक गल नहीं समझ आती, हाँ। उत्थे कोई रिकॉर्ड तो है नहीं किन्नी गऊ आंदी है किन्नी जांदी है। पाजी सेवा मेरी सेवा जमीन दे सामने आ, मैनू पता भाई तुसी अपना ਛੱਡਦਾ ਇੰਨਾ ਡੰਗਰ ਖਾ ਜਾਂਦਾ ਜਾਂ ਤੁਸੀਂ ਆਪਣੀ ਟੰਗ ਵਿੱਚ ਚੜਾ ਦਿੰਦੇ ਤੁਹਾਡੀ ਜਗ੍ਹਾ ਨਹੀਂ ਗਊ ਸੇਵਾ ਉਹਦੀ ਹੈ ਤੇ ਜਿਹੜੇ ਵਿਚਾਰੇ ਗਊ ਮਾਤਾ ਵਾ ਉਹ ਰੋਟੀਆ ਉਹ ਖਾ ਸਾਡੀ ਫਸਲ ਰਹੀ ਹੈ। ਉਹ ਜੀ ਗੱਲ ਪਤਾ ਕੀ ਹੈ, ਗਊਸ਼ਾਲਾ ਦੀ ਹੈ ਐਡਾ ਵੀ ਖੁਆਰਜ ਬਹੁਤ ਲੱਗਦੀਆਂ ਨੇ, ਚਾਹੇ ਉਹਨਾਂ ਉੱਤੇ ਚਾਰਾ ਨਾ ਜਾਂਦਾ ਹੋਵੇ, ਜਿੰਨੀ ਐਡਾ ਲੱਗਦੀਆਂ ਨੇ ਖੁਆਰ ਦੇ ਵਿੱਚ ਹਮੇਸ਼ਾ ਲੱਗੀ ਹੁੰਦੀ ਹੈਗੀ ਗਊਸ਼ਾਲਾ ਦੀ ਐਡ। ਮੈਂ ਨਾਂ ਨਹੀਂ ਲਵਾਂਗਾ ਕਿਹੜੇ ਮਹਾਪੁਰਖ ਨੇ, ਮੈਨੂੰ ਵੀ ਪਤਾ ਵਾ। ਹੁਣ ਮੈਂ ਤੁਸੀਂ ਮੈਨੂੰ ਗੱਲ ਕਹੀ ਕਿ ਜਿਹੜੇ ਜ਼ਿਮੀਂਦਾਰ ਨੇ, ਦੇਖੋ ਜ਼ਿਮੀਂਦਾਰ ਦੀ ਗੱਲ ਕੀ ਹੈ, ਇੱਕ ਮੈਂ ਜ਼ਿਮੀਂਦਾਰ ਨੂੰ ਜਾਣਦਾ, 15 ਸਾਲ ਬਾਅਦ ਜਾ ਕੇ 35 ਲੱਖ ਨੂੰ ਕਿੱਲਾ ਲਿੱਤਾ ਸੀ, 15 ਸਾਲ ਬਾਅਦ ਰਜਿਸਟਰੀ ਕਰਾਈ, ਉਹ 35 ਲੱਖ ਦਾ ਕਿੱਲਾ ਕਿੰਨੇ ਦਾ ਹੋ ਗਿਆ। ਅਸੀਂ ਜ਼ਿਮੀਂਦਾਰਾਂ ਨੂੰ ਕਹਿੰਦੇ ਹਾਂ ਤੁਹਾਡੇ ਕੋਲ ਬਿਆਨਾ ਪਿਆ, ਤੁਸੀਂ ਕੋਰਟ ਜਾਂ ਪੁਲਿਸ ਕੋਲ ਜਾਓ, ਕਹਿ ਯਾਰ ਮੈਂ ਰਜਿਸਟਰੀ ਕਰਾਉਣ ਨੂੰ ਤਿਆਰ ਹਾਂ, ਮੈਨੂੰ ਪੈਸੇ ਦੇ ਦੇਵੇ। ਹੁਣ ਸਾਡੇ ਬੰਦੇ ਹੀ ਨਹੀਂ ਤੁਰਦੇ ਹੈਗੇ, 'ਚ ਬੰਦਾ ਕੀ ਕਰੇ ਭਾਈ। ਉੱਧਰੋਂ ਫਿਰ ਜਦ ਖਰਚਾ ਮਿਲ ਜਾਂਦਾ ਹੈਗਾ ਤਾਂ ਉਹਨੂੰ ਹੋਰ ਕੇ ਚਾਹੀਦਾ ਹੈਗਾ, ਕਹਿੰਦੇ ਸਾਡੀ ਪੈਨਸ਼ਨ ਆ ਗਈ। ਹਾਂ ਬਸ ਉਹ ਚੁੱਪ ਕਰ ਜਾਂਦੇ ਹੈਗੇ, ਮੂੰਹ ਬੰਦ ਕਰਦੇ ਭਾਈ, ਤਰੀਕੇ ਆਉਂਦੇ ਉਹਨਾਂ ਨੂੰ। ਹਾਂ ਵਪਾਰੀ ਨੇ ਉਹ ਨਾਲੇ ਪਤਾ ਕੀ ਗੱਲ ਆ, ਸ਼ਾਮ ਨੂੰ ਗਾਲਾਂ ਕੱਢ ਦੇਣੀਆਂ, ਸਵੇਰੇ ਫਿਰ ਢੇਰ ਹੋ ਕੇ ਫਿਰ 50,000 ਰੁਪਏ ਲੈ ਲੈਣਾ, ਫਿਰ ਗਾਲਾਂ ਕੱਢ ਦੇਣੀਆਂ ਕਰ ਦੇਣਾ। ਲੇਕਿਨ ਅਸੀਂ ਤਾਂ ਧੰਨਵਾਦ ਕਰਦੇ ਹਾਂ ਸਾਰੇ ਜ਼ਿਮੀਂਦਾਰਾਂ ਦਾ, ਅਸੀਂ ਧੰਨਵਾਦ ਕਰਦੇ ਹਾਂ ਸਾਰੇ ਲੋਕਾਂ ਦਾ ਜਿਨ੍ਹਾਂ ਨੇ ਅੱਜ ਇਹਨਾਂ ਨੂੰ ਇੱਥੇ ਤੱਕ ਪਹੁੰਚਾਇਆ। ਹਾਂ ਬੜੇ ਵੱਡੇ ਬਣਾਤਾ, ਵੱਡੇ ਬੰਦੇ ਬਣਾਤਾ ਜੀ, ਬਹੁਤ ਵੱਡੇ ਬੰਦੇ ਬਣਾਤਾ। ਨਹੀਂ ਤਾਂ ਐਵੇਂ ਛੋਟੇ ਮੋਟੇ ਬੰਦੇ ਨਾਲ ਲੜਦਾ ਨਾ, ਸਾਨੂੰ ਚੰਗਾ ਨਹੀਂ ਲੱਗਦਾ, ਨਹੀਂ ਲੱਗਦਾ ਵੀ ਵੱਡੇ ਬੰਦਿਆਂ ਨਾਲ ਵੱਡਾ ਪੰਗਾ ਪਾਓ ਜੀ। ਅੱਛਾ ਅੱਜ ਮੈਂ ਜਿਹੜੀ ਤੁਹਾਨੂੰ ਇਨਫੋਰਮੇਸ਼ਨ ਦੇਣ ਜਾ ਰਿਹਾ, ਪਲੀਜ਼ ਪੈਨ ਚੱਕੋ, ਨੋਟ ਕਰ ਲਓ। ਗੱਲ ਕੀ ਆ ਕਿ ਲੋਕੀ ਕਹਿੰਦੇ ਆ ਕਿ 1.5 ਸਾਲ ਹੋ ਗਿਆ ਇਹਨੂੰ ਆਪਣੇ ਪ੍ਰਧਾਨ ਬਣੇ, ਇਹਦੇ ਖਿਲਾਫ਼ ਕੋਈ ਐਕਸ਼ਨ ਕਿਉਂ ਨਹੀਂ ਹੁੰਦਾ? ਇਹਦੇ ਖਿਲਾਫ਼ ਐਕਸ਼ਨ ਇਸ ਕਰਕੇ ਨਹੀਂ ਹੁੰਦਾ ਕਿਉਂਕਿ ਜਿਹੜੀ ਕੰਪਲੇਂਟ ਆ ਉਹ ਤੁਸੀਂ ਚੱਕ ਕੇ ਪੁਲਿਸ ਕੋਲ ਮੂਵ ਕਰਦੇ ਹੋ ਕਿ ਓਵਰ ਚਾਰਜਿੰਗ ਹੋ ਰਹੀ ਆ, ਉਹ ਕਮੇਟੀ ਦਾ ਇੱਕ ਪਰਸਨਲ ਮੈਟਰ ਆ। ਤੁਸੀਂ ਕਮੇਟੀ ਕੋਲ ਦਿਓਗੇ, ਤੁਸੀਂ ਕਹੋਗੇ ਯਾਰ ਜਿਹੜਾ ਓਵਰ ਚਾਰਜ ਕਰ ਰਿਹਾ 2 ਨੰਬਰ ਦਾ ਖਾ ਰਿਹਾ, ਉਹ ਤਾਂ ਆਪ ਕੀ ਕਹਿੰਦੇ ਆ ਉਹਦਾ ਇੰਚਾਰਜ ਬਣਿਆ ਹੋਇਆ ਕੰਪਲੇਂਟ ਦਾ। ਦੇਖੋ ਧਿਆਨ ਨਾਲ ਸੁਣੋ,
ਤੁਹਾਡੀ ਕੰਪਲੇਂਟਾਂ ਕੋਈ ਦੱਬੀਆਂ ਨਹੀਂ ਜਾਂਦੀਆਂ, ਕੁਛ ਨਹੀਂ ਹੁੰਦਾ। ਤੁਹਾਡੀ ਕੰਪਲੇਂਟਾਂ ਜਦੋਂ ਉੱਤੇ ਜਾਂਦੀਆਂ ਨੇ, ਉੱਥੇ ਕੁਛ ਪਰਟੀਕੁਲਰ ਬੰਦੇ ਨੇ ਜਿਹਦੇ ਕੋਲ ਇਹ ਜਾ ਕੇ ਮੱਥਾ ਟੇਕਦਾ ਅਤੇ ਸੇਵਾ ਦਿੰਦਾ। ਹਾਂ ਸੇਵਾ, ਹਾਂ ਹਾਂ, ਬਹੁਤ ਅਟੈਚੀ ਭਰੇ ਹੁੰਦੇ ਆ। ਅੱਛਾ, ਐਵੇਂ ਥੋੜ੍ਹਾ ਨਾ ਕਿ ਗਰੀਬਾਂ ਦਾ ਖੂਨ ਐਵੇਂ ਥੋੜ੍ਹਾ ਨਾ ਚੂਸੇ ਜਾਂਦਾ, ਕਿਸੇ ਗੱਲ ਪਿੱਛੇ ਚੂਸੇ ਜਾਂਦਾ, ਸਾਡਾ ਵੀ ਚੂਸਿਆ। ਹਾਂ, ਹੁਣ ਉਹਦੇ ਵਿੱਚ ਕੀ ਆ ਕਿ ਜੋ ਤੁਸੀਂ ਕਰਨਾ ਕਿ ਕੁਛ ਬੰਦੇ ਜਿਹੜੇ ਹੈਗੇ ਆ, ਜਿਹੜੇ ਆਪਣੇ ਲੁਧਿਆਣੇ ਸ਼ਹਿਰ ਦੇ ਮੋਹਤਬਾਰ ਬੰਦੇ ਆ, ਤੁਸੀਂ ਉਹਨਾਂ ਕੋਲ ਜਾਓ। ਅੱਛਾ, ਉਹਨਾਂ ਨੂੰ ਕਹੋ ਕਿ ਸਰ ਦੇਖੋ ਆ ਇੱਕ ਬੰਦਾ ਹੈਗਾ ਵਾ ਜਿਹੜਾ ਇੱਥੇ ਪ੍ਰਧਾਨ ਬਣਿਆ ਹੋਇਆ, ਇਹਨੇ ਲੁੱਟਖੋ ਮਚਾ ਰੱਖੀ ਆ, ਤੁਸੀਂ ਜਾਓ। ਉਹ ਮੋਹਤਬਾਰ ਬੰਦੇ ਨੂੰ ਸੱਦਣਗੇ, ਕੋਈ ਨਾ ਕੋਈ ਤਾਂ ਉਹਨੂੰ ਡੰਡ ਲਾਉਣਗੇ। ਉਹ ਡੰਡ ਭਾਈ ਭਰ ਦੂਗਾ, ਉਹ ਕਿੰਨਾ ਬਈ 2 ਲੱਖ 4 ਲੱਖ, ਉਹ ਤਾਂ ਤਜੋਰੀ ਖੁੱਲੀ ਆ, ਹੁਣ ਮੂੰਹ ਬੰਦ ਕਰ ਦੇਣਾ ਕਿੰਨੀ ਵਾਰ। ਬਈ ਜਦ ਤੱਕ ਲੋਕੀ ਨੇ ਦੁਖੀ ਆ, ਤੁਸੀਂ ਲੁਧਿਆਣਾ ਕੋਲ ਜਾਓ, ਲੁਧਿਆਣੇ ਤੋਂ ਬਾਅਦ ਫਿਰ ਤੁਸੀਂ ਕੀ ਕਹਿੰਦੇ ਆ ਆਪਣੇ ਚੰਡੀਗੜ੍ਹ ਜਾਓ, ਦਿੱਲੀ ਜਾਓ, ਜਾਓ ਫਿਰ ਦਿੱਲੀ ਜਾਓ ਅਤੇ ਪਟਿਆਲੇ ਜਾਓ, ਜਿੱਥੇ ਮਰਜ਼ੀ ਤੁਸੀਂ ਸਾਰਾ ਜਾਈ ਜਾਓ। ਹਾਂ, ਕਿੰਨਾ ਕੁ ਮੂੰਹ ਭਰ ਦੂਗਾ ਬਈ। ਹੋਰ ਸ਼ਿਕਾਰ ਮਾਰ ਲੈਂਦੇ ਆ ਬੰਦੇ, ਤਰੀਕੇ ਬਹੁਤ ਆਉਂਦੇ ਆ ਉਹਨੂੰ। ਉਹ ਕਿੰਨੇ ਸ਼ਿਕਾਰ ਮਾਰ ਲੂ, ਇਹ ਤਾਂ ਹੁਣ ਬਖਤੀ ਦੱਸੋ ਮੇਰੇ ਤੀਰਥ ਗਰੇ ਵਾਲੇ ਆ, ਤਾਂ ਬਖਤੀ ਦੱਸੂਗਾ। ਅਜੇ ਤੱਕ ਤਾਂ ਮਾਰੀ ਜਾਣ ਡਿਆ ਉਹ। ਤੁਸੀਂ ਪੁਲਿਸ ਕੋਲ ਜਾਓਗੇ, ਪੁਲਿਸ ਕਹੂਗਾ ਕਮੇਟੀ ਦਾ ਮੈਟਰ ਆ, ਕਮੇਟੀ ਕੋਲ ਜਾਓਗੇ ਉਹਨਾਂ ਨੇ ਫਾਈਲ ਦੱਬ ਲੈਣੀ ਆ। ਉਹ ਜਿਨ੍ਹਾਂ ਦੇ ਸਿਰ 'ਤੇ ਟੱਪੀ ਫਿਰਦਾ ਤੁਸੀਂ ਉਹਨਾਂ ਕੋਲ ਚਲੇ ਜਾਓ, ਉਹਨਾਂ ਦਾ ਕਿਹੜਾ ਭਾਂਜਾ ਲੱਗਦਾ। ਤਾਂ ਉਹ ਵੀ ਪੈਸੇ ਖਾਣਗੇ ਸਾਰੇ, ਉਹਨੇ ਪੈਸੇ ਖਾ ਲੈਣ ਦੋ। ਡੰਡ ਤਾਂ ਲਵਾ ਰਹੇ ਹੋ ਤੁਸੀਂ, ਡੰਡ ਲਵਾ ਰਹੇ ਹੋ, ਡੰਡ ਲਵਾ ਰਹੇ ਹੋ। ਹਾਂ, ਡੰਡ ਲਵਾ ਰਹੇ, ਡੰਡ ਦਾ ਕਦੋਂ ਡੰਡ ਲੰਘਣ ਲੱਗ ਗਿਆ ਪਤਾ ਨਹੀਂ ਚੱਲਣਾ। ਹਾਂ, ਡੰਡ ਲੱਗਦਾ ਥੋੜ੍ਹਾ ਦੁੱਖ ਤਾਂ ਹੁੰਦਾ ਹੀ ਹੈ। ਦੁੱਖ ਹੁੰਦਾ, ਮੈਂ ਕਹਿੰਦਾ ਪੁੱਛੋ ਨਾ ਜਿਹੜਾ ਕਹਿੰਦਾ ਕਿ ਹੁਣ ਮੈਂ ਹੀ ਮੰਤਰੀ ਬਣਨਾ। ਹਾਂ, ਉਹਨੂੰ ਜਦੋਂ ਜਾ ਕਿਸੇ ਤੀਜੇ ਨੂੰ ਜਵਾਬ ਦੇਣਾ ਪੈਂਦਾ ਕਿੱਡਾ ਔਖਾ। ਇਹ ਤਾਂ ਗੱਲਾਂ ਦੇਖੋ, ਸੋਚ ਬਦਲੋ, ਸਮਾਜ ਬਦਲੇਗਾ, ਸਮਾਜ ਬਦਲੇਗਾ, ਸਮਾਜ ਬਦਲੇਗਾ ਤਾਂ ਹਮਾਰਾ ਹਿੰਦੁਸਤਾਨ ਬਦਲੇਗਾ। ਹਾਂ, ਤੋ ਧੰਨਵਾਦ ਦੋਸਤੋ, ਅਭੀ ਮੈਂ ਹਮ ਕਿਸੀ ਪਰ ਸਾਰਾ ਨਹੀਂ ਕਰ ਰਹੇ, ਆਪ ਵੀ ਦੇਖੋ। ਹਾਂ, ਜੋ ਸਮਾਜ ਮੇ ਲੋਕ ਰਹਿਤੇ ਹੈ ਕੈਸੇ ਤਰੱਕੀ ਕਰਤੇ, ਆਪ ਵੀ ਉਨ ਕੀ ਤਰ੍ਹਾਂ ਤਰੱਕੀ ਕਰੋ, ਲੇਕਿਨ ਦੇਸ਼ ਕੋ ਸਮਾਜ ਕੋ ਹਿੱਤ ਮੇ ਰੱਖੇ, ਸਮਾਜ ਕੇ ਲੀਏ ਸੋਚਣਾ ਜ਼ਰੂਰੀ ਹੈ। ਜੈਸਾ ਸਿਸਟਮ ਹੈ ਉਹਨੂੰ ਉਸ ਹਿਸਾਬ ਨਾਲ ਚੱਲੋ, ਬਹੁਤ ਵਧੀਆ ਰਹੋਗੇ। ਅਤੇ ਜੇ ਤੁਹਾਨੂੰ ਇਹਦੇ ਨਾਲ ਕੋਈ ਪ੍ਰੋਬਲਮ ਆ ਤਾਂ ਉਹ ਵੀ ਸੋਲਵ ਹੋਊਗੀ। ਅਖੀਰ 'ਚ ਆ ਕੇ ਉਹਨੂੰ ਤੁਹਾਡੇ ਗੋਡੇ ਫੜਨੇ ਪੈਣਗੇ, ਭਰਾਵਾ ਤੂੰ ਘਰੇ ਬਹਿ ਜਾ, ਤੁਹਾਡਾ ਕੀ ਲੱਗਣਾ, ਤੁਹਾਡਾ ਤਾਂ ਇੱਕ ਤੇਲ ਲੱਗਣਾ, 4 ਬੰਦੇ ਤੁਹਾਡੇ ਲੱਗਣੇ ਆ, ਹੋਰ ਤੋਂ ਵੱਧ ਕੀ ਲੱਗਣਾ। ਜਾਗੋ, ਜਾਗੋ, ਸਮਾਜ ਮੇ ਜੋ ਲੋਕ ਰਹਿਤੇ ਹੈ ਉਨਕੋ ਦੇਖੋ ਔਰ ਜਾਗੋ। ਹਾਂਜੀ, ਸਮਾਜ ਬਦਲੇਗਾ ਤਬੀ ਹਮ ਬਦਲੇਂਗੇ, ਦੇਸ਼ ਬਦਲੇਗਾ। ਧੰਨਵਾਦ, ਧੰਨਵਾਦ ਜੀ।